ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭੁੱਜੇ ਛੋਲੇ, ਜੋ ਕਿ ਦਿਮਾਗ ਨੂੰ ਦੀ ਕਮਜ਼ੋਰੀ ਨੂੰ ਦੂਰ ਕਰਦੇ ਆ ਤੇ ਸਾਡੇ ਦਿਮਾਗ ਨੂੰ ਬਹੁਤ ਮਜ਼ਬੂਤ ਕਰਦੇ ਆ। ਸਿਰ ਦਰਦ ਹੁੰਦਾ ਹੋਵੇ, ਜ਼ੁਕਾਮ ਹੋਵੇ, ਖਾਂਸੀ ਹੋਵੇ, ਇਹਦੇ ਵਿੱਚ ਬਹੁਤ ਬੈਸਟ ਹੈ। ਇਹ ਅਸੀਂ ਲੈ ਲਏ ਆ ਫੁੱਲ ਮਖਾਣੇ, ਜੋ ਇਹਨਾਂ ਨੂੰ ਮੈਂ ਰੋਸਟ ਕਰਕੇ ਰੱਖ ਲਿਆ। ਇਹ ਆ ਖਸਖਸ, ਨਾਰੀਅਲ ਦਾ ਜਿਹਨੂੰ ਖੋਪਾ ਵੀ ਕਹਿੰਦੇ ਨੇ, ਇਹ ਦੇਸੀ ਘਿਓ, ਚਾਰੇ ਮਗਜ਼, ਚੀਨੀ, ਹਰੀ ਸੌਗੀ, ਬਦਾਮ ਤੇ ਭੁੱਜੇ ਹੋਏ ਛੋਲੇ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਪਾਊਡਰ ਫਾਰਮ 'ਚ ਕਰ ਲਾਂਗੇ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਪਾਊਡਰ ਫਾਰਮ 'ਚ ਕਰ ਲਿਆ। ਨਾਰੀਅਲ ਨੂੰ ਗ੍ਰੇਟ ਕਰ ਲਿਆ। ਇਹ ਛੋਲੇ ਨੇ, ਇਹ ਚੀਨੀ, ਇਹ ਖਸਖਸ, ਬਦਾਮ ਤੇ ਸੌਗੀ, ਹਰੀ ਸੌਗੀ, ਔਰ ਚਾਰੇ ਮਗਜ਼। ਇਹ ਉਹਨਾਂ ਨੂੰ ਅਸੀਂ ਸਾਬਤ ਹੀ ਪਾਵਾਂਗੇ ਵਿੱਚ। ਤੇ ਇਹ ਫੁੱਲ ਮਖਾਣੇ, ਇਹ ਅਸੀਂ ਘਿਓ ਨੂੰ ਗਰਮ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਛੋਲੇ। ਅਸੀਂ ਪਾਤੇ ਫੁੱਲ ਮਖਾਣੇ। सर्दियाँ आ रही हैं, सारे जरूर बनाओ, अपने बच्चों को भी खिलाओ, बना के दस्यो किवें दी बनी है। बस हम असीं इन्हूं सारे मटीरियल मिक्स कर देना है। असीं नारियल कद्दूकस किया है, एक खसखस, चीनी, तुसी चीनी अपने अकॉर्डिंग पा सकते हो, तुसी गुड़ भी पा सकते हो, चीनी भी पा सकते हो अपने टेस्ट के अकॉर्डिंग। कोई घट खांदा है, कोई मिठा वध खांदा है। ਅਸੀਂ ਪਾਵਾਂਗੇ ਚਾਰੇ ਮਗਜ਼। ਹਾਂਜੀ, ਦੇਖੋ ਬਣ ਕੇ ਤਿਆਰ ਹੋ ਗਈ ਹੈ, ਤੇ ਤੁਸੀਂ ਵੀ ਬਣਾਓ। ਆ ਸਰਦੀ ਤੋਂ ਬਚਿਓ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਹੈ ਤਾਂ ਪਲੀਜ਼ ਇਹਨੂੰ ਲਾਈਕ ਐਂਡ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.